ਪਾਪ ਹੁਸੈਨ ਦੀ ਮਾਂ ਪੜਾਈ ਬਾਦਿਸ਼ ਵਾਨੀਆਂ ਦੇ ਜਸ਼ਨ ਅੰਜਮਨ ਗੁਲਾਮਾਂ ਦੇ ਬਾਬਰ ਹਵਾਇਤ ਸਦਾਦਾ ਅਜੀ ਅਸਦਰ ਸ਼ੇਖ ਉੱਚਾ ਚੁੱਚਾ ਮੇਰਾ ਮੌਲਾ ਪੂਰੀ ਸੰਗਤ ਦੀ ਮਿਹਨਤ ਖਰਚ ਖਰਾਜਾਤ ਲੰਗਰ ਮਦਰ ਨਿਆਸ ਆਪਣੀ ਬਾਰਗਾਹ ਚ ਕਬੂਲ ਕਰੋ ਪੂਰੀ ਸੰਗਤ ਨੂੰ ਮੇਰਾ ਮੌਲਾ ਦੀਆਂ ਪੁੱਤਰਾਂ ਨਾਲ ਗਾਣਾ ਬਜਾਵਾਂ ਨਾਲ ਸੰਗਤ ਸਾਹਿਬ ਦੇ ਨਾਲ ਦੋਸਤਾਂ ਵਾਜ਼ਾਂ ਨਾਲ ਪੂਰੇ ਖਾਨਦਾਨ ਨਾਲ ਪੂਰੇ ਸ਼ੇਖ ਉੱਚਾ ਚੁੱਚਾ ਸ਼ੀਆ ਸੁਨੀ ਸਮੈਤ ਮੌਲਾ ਦੋਸਤਾਂ ਨਾਲ ਬਾਨੀਆਂ ਦੇ ਜਿਤਨੇ ਵੀ ਮਰਹੂਮੀਨ ਨੇ ਜ਼ਿਕਰ ਕਰ ਸਕਦਾ ਮੇਰਾ ਮੌਲਾ ਸਭ ਦੇ ਦਰਜਾ ਬੁਲੰਦ ਫਰਮਾਏ ਪਾਸਦਾਰ ਇਹ ਨਾਮ ਮੇਰਾ ਮੌਲਾ ਇਸ ਦੇ ਮਜ਼ੀਦ ਦਰਜਾ ਬੁਲੰਦ ਤੁਹਾਡੇ ਜਿਤਨੇ ਮਰਹੂਮੀਨ ਚੁੱਕੇ ਸਿਖਰ ਦਾ ਇਤਨਾ ਜ਼ਿਆਦਾ ਸਵਾਬ ਹੈ ਜੋ ਬੰਦਾ ਸ਼ੁਮਾਰ ਹੀ ਨਹੀਂ ਕਰ ਸਕਦਾ ਤੁਹਾਡੇ ਜਿਤਨੇ ਮਰਹੂਮੀਨ ਸਿਖਰ ਦਾ ਸਿਖਰਾ ਮੇਰਾ ਮੌਲਾ ਸਭ ਦੇ ਦਰਜਾ ਬੁਲੰਦ ਆਮੀਨ ਪਾਕ ਬਾਬੁਲ ਹਵਾਇਜ ਦਾ ਸਤਕਾਰ ਚੌਧਰੀ ਅਜਤ ਸਾਹਿਬ ਔਰ ਜਿਤਨੇ ਵੀ ਬੇਔਲਾਦ ਮੇਰਾ ਮੌਲਾ ਸ਼ਹਿਜ਼ਾਦਾ ਅਲੀ ਅਸਗਰ ਦਾ ਸਤਕਾਰ ਉਹਨਾਂ ਨੂੰ ਮਾਤਮੀ ਪੁੱਤਰ ਤਮਾਮ ਹਜ਼ਰਾਤ ਦਾ ਪੜਿਆ ਤੋਂ ਮੈਂ ਮੌਲਾ ਇਬਾਦਤ ਬਸ ਮਿਹਰਬਾਨ ਸ਼ੁਰੂ ਕਰ ਕਰਦਾ ਅਲੀ ਦੀ ਗੁਲਫਤ ਦਾ ਬਹਿਕ ਬੋਲੋ ਬੱਚਿਆਂ ਨੂੰ ਸਾਹਮਣੇ ਲੈ ਅਲੀ ਦੀ ਉਲਫਤ ਦਾ ਬਹਿਕ ਬੋਲੋ ਅਲੀ ਦੀ ਉਲਫਤ ਦਾ ਬਹਿਕ ਬੋਲੋ ਵਿਲਾ ਦੀ ਦੌਲਤ ਨਾ ਨਹੀਂ ਮੈਂ ਬੋਲੋ ਅੱਛਾ ਜਸ਼ਨ ਸੁਰੇ ਤੇ ਗੰਦੇ ਮਨਾਏ ਜਾਂਦੇ ਇਹ ਜੇ ਗੱਲ ਨਹੀਂ ਔਰ ਮੇਰਾ ਜਾਤ ਪਹਿਲਾਂ ਸ਼ਾਮ ਸੇ ਲੇਕਿਨ ਮੈਂਬਰ ਪਹਿਲਾਂ ਦਿਆ ਇਮਾਮ ਹੁਸੈਨ ਤੋਂ ਦਸਤਾ ਰੱਖਦਾ ਠੀਕ ਹੈ ਸਰਦੀ ਹੈ ਲੇਕਿਨ ਬਾਰਗਾਹ ਦਾ ਮਾਹੌਲ ਇਤਨਾ ਪਿਆਰਾ ਹੈ ਕਿ ਸਰਦੀ ਦਾ ਅਹਿਸਾਸ ਨਹੀਂ ਹੋ ਰਿਹਾ ਇਹ ਗੱਲ ਨਹੀਂ ਤੇ ਸਿਰ ਨਹੀਂ ਹਿਲਾਣਾ ਜ਼ੁਬਾਨ ਹਿਲਾ ਲਿਆ ਇਮਾਮ ਹੁਸੈਨ ਦੱਸਦਾ ਅਲੀ ਦੀ ਉਲਫਤ ਦਾ ਬਹਿਕ ਬੋਲੋ ਫਿਲਾ ਦੀ ਦੌਲਤ ਨਹੀਂ ਮੇਰੇ ਬੋਲੋ ਇਹ ਪ੍ਰਾਪਤ ਦਾ ਫਾਇਦਾ ਕੋਈ ਨਹੀਂ ਕਰਬਲਾ ਵਿੱਚ ਅਕਾਊਂਟ ਖੋਲੋ ਤੇ ਹੁਸੈਨ ਦੇ ਨਾਂ ਤੇ ਫਿਕਸ ਕਰਚਾ ਹੁਸੈਨ ਦੇ ਨਾਂ ਤੇ ਫਿਕਸ ਕਰਚਾ ਇਹ ਪੈਸਾ ਰਾਹਤ ਤੇ ਚੈਨ ਦੇ ਸੀ ਬਰੋਜ਼ੇ ਮਾਸ਼ਰ ਸੰਭਾਲ ਕਿੰਨੇ ਮੁਨਾਫਾ ਇਹਦਾ ਹੁਸੈਨ ਦੇ ਵਸੀਲਾ ਸਲਵਾਤ ਪੜ੍ਹਦੇ ਹੋ ਸਾਈਆਂ ਜੀ ਦਾ
ਇਹਨਾਂ ਦਾ ਸ਼ੌਕ ਹੈ, ਪਿਆਰ ਹੈ, ਮਿਹਨਤ ਹੈ। ਮੈਂ ਇਹਨਾਂ ਦੇ ਹੁਕਮ ਤੇ ਜਨਾਬ ਦੇ ਚਿਹਰਿਆਂ ਦੀ ਤਿਆਰ ਕਰਦੇ ਹਾਂ। ਮੈਂ ਇਹਨਾਂ ਨਾਲ ਕੋਈ ਮੁਤਾਲਬਾ ਨਹੀਂ ਕਰਦਾ। ਇਮਾਮ ਹੁਸੈਨ ਇਹਨਾਂ ਨੂੰ ਫਿਰ ਇਸਤਫਾ ਬੇਬਹਾ ਬਣਾ ਵਾਲਾ ਰਿਸਕੇ ਹਲਾਲ ਅਤਾ। ਥੋੜ੍ਹੀ ਜਿਹੀ ਗੱਲ ਹੈ, ਅਗਰ ਮੇਰੇ ਨਾਲ ਤੁਸੀਂ ਜ਼ਿਹਨ ਮਿਲਾਓ। ਸਰ ਜ਼ਮੀਨੇ ਅਰਬ ਦਾ ਬਹੁਤ ਬੜਾ ਅਮੀਰ ਹੈ, ਪੂਰਾ ਹਲਬ ਜੈਦੀ ਜਾਗੀਰ ਹੈ, ਨਾਮ ਉਸਦਾ ਅਮਰਾਓ ਕੈਸ ਹੈ, ਪਾਕ ਮੁਹੰਮਦ ਦੀ ਚੁਆਇਸ ਹੈ, ਸ਼ਾਇਰ ਜ਼ਮਾਨਾ ਹੈ, ਅਸਗਰ ਦਾ ਨਾਨਾ ਹੈ। ਸਾਈ ਆਪਣੇ ਤੌਰ ਤੇ ਬਹੁਤ ਬੜੇ ਸ਼ਾਇਰ ਹਨ, ਗੱਲ ਬੜੀ ਲੰਬੀ ਹੈ। ਸਾਈ ਨੂੰ ਦੁਆ ਦਿੱਤੀ ਪਾਕ ਮੁਹੰਮਦ ਅੱਲਾਹ ਤਾਲਾ ਨਸੀਬ ਔਲਾਦ ਦੇ ਸੀ, ਉਸਦਾ ਨਾਮ ਰੱਖੇ ਉਮੈ ਕੁਮ। ਪਾਕ ਨਬੀ ਦੀ ਧੀ ਨੂੰ ਅਤਵਾਰ ਨੂੰ ਰੰਗ ਲੱਗੇ, ਮੌਲਾ ਨੇ ਮਾਲਕ ਨੇ ਧੀ ਅਤਾ ਕੀਤੀ, ਆਲਮੇ ਸ਼ਬਾਬ ਵਿੱਚ ਪੈਦਾ ਹੈ, ਪਾਕ ਹਸਨ ਨੇ ਸਲਾਮ ਰਿਸ਼ਤਾ ਭੇਜਿਆ, ਸ਼ਾਦੀ ਹੋ ਗਈ, ਪਾਕ ਬਾਪ ਦੁਲਹਨ ਬਣ ਕੇ ਪਾਕ ਅਲੀ ਅਲੈਹ ਸਲਾਮ ਦੇ ਘਰ ਪਾਕ ਆਲੀਆ ਰਜਾਈ ਦੇ ਮਹਿੰਦੀ ਵਾਲੇ ਹਰ ਸੁਣੇ ਗੱਲ ਨਾਲ ਲਾਇਆ ਪਾਕ ਆਲੀਆ ਰਜਾਈ ਨਾਲ ਗੱਲ ਕੀਤੀ ਹੈ। ਉਹ ਮੈਂ ਜਨਾਬ ਨੂੰ ਕਸੀਦੇ ਦੇ ਰੰਗੇ ਸੁਣਾਵਾਂ ਲੱਗਾ, ਸੁਣਾਵਾਂ ਜਨਾਬ ਰਜਾਈ ਦੇ ਪਾਸੇ ਬਿਠਾ ਹੈ ਜਮ ਸੁਰਾ ਕਿਆ ਦਿੰਦਾ ਨਹੀਂ ਜਾਂਦੇ ਰਾਹ ਬੁਲੰਦੇ
غیر حضور کی کچھ بھی دعا کی اور وہ بیٹھے، کیونکہ ایسا دربار ہے جس دربار میں کوئی بھی خالی نہیں، باپ کی جھولی کا سجدہ چوری صاحب میرا مولا معافی کو کا بتا نیاز حسین Thank you.
شہزادہ علی سنگھ رہے پاک بادل پائے بادشاہ دنیا کی تشریف لینا ہویا کیا ہے میں جناب قصیدہ سناواں لگا شہزادہ علی سنگھ خوشی آئے خوشی آئے بابے چشنے
Yeah.
ਉਹਦਾ ਕਾਵੀ ਜਿਹਦਾ ਸਾਹੀ ਹੈ ਉਹਦਾ ਕਾਵੀ ਉਹਦਾ ਕਾਵੀ ਹੈ ਉਹ ਜਦ ਭਾਵੇਂ ਕੰਮ ਕਰ ਚੁੱਕਾ ਮੈਂ ਜਿਸਮ ਪੜ ਲੇ ਹਾਂ ਤੇਰੀ ਮਰਜ਼ੀ ਹੈ ਬਾਪ ਦਾ ਬਾਦਸ਼ਾਹ ਵੇਦਾ ਕਿ ਤੁਸੀਂ ਕਿਵੇਂ ਖੁਸ਼ੀ ਮਨਾਈ ਮੈਂ ਤਾਂ ਆਪਣਾ ਪੜਨ ਦਾ ਠੇਕੇਦਾਰ ਉਹ ਜ਼ਰੂਰੀ ਤਾਂ ਨਹੀਂ ਕਿ ਮੈਂ ਬੰਦੇ ਨਾਲ ਲੈ ਕੇ ਆਵਾਂ ਉਹ ਬੋਲ ਨਾ ਬੋਗ ਲਾਵੇ ਗਾਜੀ ਨਾ ਲਾਵੇ ਜਲਦੀਆ
میری دعا ہے اج جشن کا سلسلہ اتنی دیر کرے مت موت نہ آوے جتنی دیر تک بھنگ راج سبھا نہ گل میں کرنی ہے عمل تسا کرنا ہے اگر زبان نہ پڑھو میرا گریبان نہ پڑھو میں گل کر لگا عمل تسا کرنا چاہ گئے گل سے سرکار